ਅਸੀਂ ਲੁਧਿਆਣਾ ਵੈਲਫੇਅਰ ਐਸੋਸੀਏਸ਼ਨ ਵੱਲੋਂ MLA ਸਰਦਾਰ ਦਲਜੀਤ ਸਿੰਘ ਗਰੇਵਾਲ ਨੂੰ ਮੈਮੋਰੈਂਡਮ ਦੇਣ ਆਏ ਹਾਂ ਜੋ ਆਪਣੀਆਂ ਮੰਗਾਂ ਸੰਬੰਧੀ ਕਿ ਅਸੀਂ ਪੰਜਾਬ ਹੋਮਗਾਰਡ ਦੇ ਜਿੰਨੇ ਵੀ ਜਵਾਨ ਆਮ ਪਾਰਟੀ ਨੂੰ ਬੇਨਤੀ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ CM ਜੀ ਜੋ ਸਾਡੀਆਂ ਮੰਗਾਂ ਅਧੂਰੀਆਂ ਨੇ ਉਹ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤਾਂ ਜੋ ਸਾਡੇ ਜਿੰਨੇ ਵੀ ਰਿਟਾਇਰਮੈਂਟ ਵੀਰ ਘਰਾਂ ਨੂੰ ਹੋ ਕੇ ਜਾਂਦੇ ਜਵਾਨ ਜਾਂਦੇ ਆ ਉਹਨਾਂ ਦੇ ਘਰ ਦਾ ਗੁਜ਼ਾਰਾ ਸਹੀ ਚੱਲ ਸਕੇ ਕਿਉਂਕਿ ਸਾਡੇ 4 ਸਾਲ ਹੋ ਗਏ ਸਾਨੂੰ ਸੁਰੱਖਿਆ ਟੂਲ ਪਲਾਜ਼ੇ ਤੇ ਬੈਠਿਆਂ ਨੂੰ ਠੀਕ ਹੈ ਤੇ ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੋਈ ਵੀ ਫਰਿਆਦ ਨਹੀਂ ਕੀਤੀ ਸਹੂਲਤਾਂ ਮਿਲਦੇ ਨੇ ਕਿ ਪੰਜਾਬ 'ਚ ਨਹੀਂ ਸਹੂਲਤਾਂ ਮਿਲਦੀਆਂ ਕਿਸ ਤਰੀਕੇ ਕਿਉਂਕਿ ਭਗਵੰਤ ਮਾਨ ਤੱਕ ਲੈ ਕੇ ਜਾਊਗੀ ਬਿਲਕੁਲ ਜੋ ਇਹ ਸਤਿਕਾਰਯੋਗ ਹੋਮਗਾਰਡ ਦੇ ਸਾਰੇ ਹੀ ਮੁਲਾਜ਼ਮਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਅਤੇ ਉਹਦੇ 'ਚ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਬਿਲਕੁਲ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਕੋਲ ਪਹੁੰਚਾਈਆਂ ਜਾਣਗੀਆਂ ਅਤੇ ਇਹਨਾਂ ਦੀ ਬਣਦੀ ਜੋ ਵੀ ਇਹਨਾਂ ਦੀ ਸਹੂਲਤਾਂ ਉਹ ਇਹਨੂੰ ਦਿੱਤੀ ਜਾਊਗੀ ਕਿਉਂਕਿ ਆਮ ਆਦਮੀ ਪਾਰਟੀ ਹਰ ਇੱਕ ਵਰਗ ਵਾਸਤੇ ਚਾਹੇ ਉਹ ਦੁਕਾਨਦਾਰ ਆ ਚਾਹੇ ਬਿਜ਼ਨਸਮੈਨ ਆ ਚਾਹੇ ਨੌਕਰੀ ਪੇਸ਼ੇ ਵਾਲਾ ਹਰੇਕ ਨੂੰ ਇਨਸਾਫ ਦੇਣ ਵਾਸਤੇ ਹਰ ਆਮ ਆਦਮੀ ਨੂੰ ਇਨਸਾਫ ਦੇਣ ਵਾਸਤੇ ਅੱਜ ਸਰਕਾਰ ਲੋਕਾਂ ਨੇ ਬਣਾਈ ਆ ਲੋਕਾਂ ਦੀਆਂ ਮਤਲਬ ਉਮੀਦਾਂ ਨੇ ਆਮ ਆਦਮੀ ਪਾਰਟੀ ਤੋਂ ਇਹ ਜਿਹੜਾ ਮੰਗ ਪੱਤਰ ਆ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਕੋਲ ਪਹੁੰਚਾਇਆ ਜਾਊਗਾ ਅਤੇ ਇਹਨਾਂ ਨੂੰ ਜੋ ਵੀ ਬਣਦਾ ਇਹਨਾਂ ਦਾ ਹੱਕ ਦਿੱਤਾ ਜਾਊਗਾ ਅਸੀਂ ਪੰਜਾਬ ਹੋਮਗਾਰਡ ਵੈਲਫੇਅਰ ਐਸੋਸੀਏਸ਼ਨ ਲੁਧਿਆਣਾ ਵੱਲੋਂ ਮੈਮੋਰੈਂਡਮ ਅੱਜ ਸਰਦਾਰ ਦਲਜੀਤ ਸਿੰਘ ਗਰੇਵਾਲ MLA ਨੂੰ ਦੇਣਾ ਆ ਅਤੇ ਜੋ ਸਾਡੇ ਰਹਿੰਦੇ ਕੰਮ ਨੇ ਪੰਜਾਬ ਹੋਮਗਾਰਡ ਦੇ ਜਿਵੇਂ ਪੇਕ ਸਕੇਲ ਨਹੀਂ ਆਪਾਂ ਨੂੰ ਅੱਜ ਤੱਕ ਮਿਲਿਆ ਪੁਰਾਣੇ ਸਾਡੇ ਵੀਰ 4.5 ਸਾਲ ਤੋਂ ਸੁਰੱਖਿਆ ਟੂਲ ਪਲਾਜ਼ਾ 'ਤੇ ਬੈਠੇ ਹੋਏ ਨੇ ਉਹਨਾਂ ਨੂੰ ਕੋਈ ਵੀ ਭੱਤਾ ਨਹੀਂ ਵਗੈਰਾ ਮਿਲਿਆ ਪੈਨਸ਼ਨ ਦਾ ਅਸੀਂ ਕੇਸ ਲੱਗਾਇਆ ਜਦਕਿ ਅਸੀਂ ਜਿੱਤੇ ਹੋਏ ਹਾਂ ਕੇਸ ਅਜੇ ਵੀ ਸਾਡੀ ਫਾਇਲ ਉੱਥੇ ਪਈ ਆ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਨਾਲ ਹਰ ਵੇਲੇ ਧੋਖਾ ਹੀ ਕੀਤਾ ਕਿਸੇ ਨੇ ਸਾਨੂੰ ਵਿਸ਼ਵਾਸ ਦਵਾਉਂਦੇ ਰਿਹਾ ਵੀ ਕਰਦੇ ਆ ਕਿਸੇ ਨੇ ਵੀ ਸਾਡਾ ਨਹੀਂ ਸੁਣੀ ਅਸੀਂ ਆਸ ਕਰਦੇ ਹਾਂ CM ਭਗਵੰਤ ਮਾਨ ਜੀ ਕੋਲੋਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਫਰਿਆਦ ਸੁਣੀ ਜਾਵੇ ਤਾਂ ਜੋ ਸਾਡੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਸਾਨੂੰ ਬਣਦਾ ਸਾਡਾ ਮਾਣ ਭੱਤਾ ਦਿੱਤਾ ਜਾਵੇ ਅਤੇ ਸਾਡੀ ਫਰਿਆਦ ਸੁਣੀ ਜਾਵੇ ਅਸੀਂ